मिठा ज्यादा तो नहीं पा बैठा लकी जांदा दसेंदा नहीं ओए होए मिठा भी बेहतरीन हां चाह भी तो बम काट छड़ी है भाई बेहतरीन चाह पकाई गई कमला मैं जेड़ी शाह भी पकावना है सुरीली बनाई ना जेड़ा बंदा मेरी शाह चाख लवे ना आंदा यार मैनू तू बना के दे पर तेरी चाह दी भी चाह सही है शहर यार संदीले के जेड़ी खुशी कीती ना बाहर जम्मा ते भुखे तेनू पता है चंगे वड्डे जमींदार जे अल्लाह ने मैनू पुत्र दिता मैनू इयो जी खुशी विखाई ते मैं नांदे नाल घणी बम काट देनी आई बिल्कुल यार क्या हो नहीं उना नु पता लगे साडे तिलावे किसे खुशी कीती है एस पूरे इलाके दे विच सब तो ज्यादा खुशी आपा करनी होती है ओए लंगूर दे बच्चे आ तू किरे उत्ते कदा चढ़दा बड़ा दाऊ मैं लंगूर दा बच्चा ना इया चढ़ा देदा कोई होश ने गल कीती कर तैनु बांदरा दी लकार है ते तू नावे मेरे भरा जो औरत नु उल्टी आवे ना इंदा मतलब उदो नु आस उम्मीद होंदी है आजा मुड़ चलिए उंदी सोर करिए आजा मैनू मिरासी कला ना समझिया किता कर मैं किसल किसल मौला जाट भी बन जांदा और ना ठीक है साजी मैं तेनु मौला जाट भी समझना ते नाल बूली कुत्ता भी समझना आई ना तेरे शर्गिरा ते तेरी बेइज्जती कीती जांदा वे मेरे मुंह उत्ते आई पर आवी ना ओ यार रैबरेट हां हैंग नहीं मुंह मारना आ दे उस्ताद दा अदब करना मेरी गल सुन जदा इनु मारना कुटना वे ना सैड ते लै के कर इते घट्टा ना उड़ाया कर मेरे अमरूद उत्ते घट्टा गया तैनू भी सैड ते लै जांदा जदों मरेंदा तू बड़ा साफ सुथरा खानी है कौली दे उत्ते मिट्टी पई होंदी उत्ते मक्खियां बांधी पई होंदी तू इनु चा चा के खांदी पई होने गंदे मुंह ते तने थोड़ा डिगी आएगा मेरी गल सुन ले मेरे को नहीं दी गंदी शाला ना ने लेकर मेटा साफ सुथरा खानी है के उल्टियां लगे अगला दिन उल्टा जो अगरिया छियां ते दाल इने आ जाए यो तो मैं आखना चाहना तैनू उल्टियां लगियां होईयां ने ते खुश खबरी वाली गल बनी खड़ोती है हुंदी पिए के खुश खबरी वाली गल के दी बनी खड़ोती है समोसे खातर पकोड़े खातर बोतल पीती हूं अमरूद खाली पिए थोड़ी देर हो गई पहले चाय भी पीती थी मेरे मेदा डिस्टर्ब होया खड़ोता है इतना गंद पहले खादा तू तो अमरूद ही खादी जांदी है शर्म या नहीं आंदा माई तू भी मेरे नाले तुने आया अजेरा तू खादा पीता आंदा असर हो गया तैनू हुन बाल्टी बनण वाला है मैं मेनू बाल्टी बनण वाला हां मैं पोतर खावण पीवण ना बाल्टी देन ते मैं तेरा चोका खादी बैठी हूं मोड़ में जुड़वे बाल सोना चोला बटन लवाए माया मेनू चंगा तू लगना तेनू लगदे पराए माया
ਬਚੀ ਲਿਆ ਚੱਲ ਸ਼ਰੀਕਾਂ ਖਦਾ ਕਰ ਓਏ ਓਏ ਲੱਖ ਲਾਣਾ ਤਈ ਆ ਬੇਗਾਰਾ ਕੰਜਾ ਰੱਖ ਕੇ ਉਹ ਪੈਰ ਬਾਰੇ ਨਾਲ ਬੱਚਾ ਦੀਵਾ ਨਾਲ ਹੁੰਦਾ ਕੋ ਪੈਰ ਉਤਾ ਠੋ ਗਿਆ ਜੀ ਓ ਜਲਦੀ ਨਾ ਮੇਰੀ ਸਵਾਨੀ ਨਾ ਬਾਈ ਤੂੰ ਫੱਟ ਚਾ ਉੱਤੇ ਬਾ ਮੇਰਾ ਕਰ ਤੂੰ ਤੂੰ ਖਾ ਨਿਕਲ ਜਾਈ ਐ ਨਾ ਵੇ ਛੱਕ ਬਾਈ ਤੂੰ ਵੇ ਕੱਕਾ ਵੀ ਸੁਣ ਲੈ ਕਣਾ ਓ ਦਾਈ ਦਾ ਬੰਦੋਬਸਤ ਕਰੋ ਨਹੀਂ ਤਾਂ ਸੁਗਰੀ ਦਾ ਸਿਰ ਹੀ ਜਾਸੀ ਓ ਤੋਰੇ ਆ ਫਿਰ ਤਾਂ ਤੈਂ ਤਾਂ ਪੂਰੇ ਹੋ ਲੈਣ ਦੀ ਅੱਗੇ ਦਾਈ ਨੂੰ ਸੱਦੂ ਏ ਓਏ ਬਾਈ ਸੱਦੂ ਏ ਹਨ ਮੁੰਨੇ ਆ ਹਨ ਮੁੰਨੇ ਆ ਅੰਮਾ ਚਬਾੜੇਟ ਨਾ ਮਾਰਿਆ ਕਰ ਅੱਗੇ ਮੇਰੀ ਦਾੜਾ ਖੁੜੀਆਂ ਖਲੀ ਮੈਂ ਪਿਆਦੀ ਮੈਂ ਤੇਰਾ ਦਾਦ ਬਣ ਛੱਡਾਂ ਹਬੇ ਗਹਿਰਾ ਤੱਕ ਕਾਲੇ ਮੂੰਹ ਵਾਲੇ ਕੁੱਤੇ ਆ ਕਿਉਂ ਨਹੀਂ ਮਗਰ ਲੰਦਾ ਸਾਡੇ ਓਏ ਅੰਮਾ ਇਹਨੂੰ ਛੱਡ ਦੇ ਇਹਨੂੰ ਨਾ ਮਾਰ ਓਏ ਇੱਥੇ ਤਵੱਜੋ ਕਰ ਕਿ ਮੇਰਾ ਕਰਤੂਤੂ ਖਾਂ ਜ਼ਾਇਆ ਨਾ ਹੋ ਜਾਵੇ ਤੂੰ ਵੀ ਕਰਤੂਤੇ ਖਾਂ ਤਾਂ ਕੋ ਦਰਬਾਰ ਹੀ ਕਰਤੂਤੇ ਖਾਂ ਓ ਮਾਈ ਸਾਬਰਾ ਰਮਜ਼ੀ ਸਹੀ ਆਂਦਾ ਪਿਆ ਕੱਚਾ ਪੱਕਾ ਜਮਾ ਦਿਓ ਸ਼ੀਸ਼ੇ ਚ ਰੱਖ ਦਿਸਾਂ ਓਏ ਅੰਮਾ ਸਹੀ ਆਂਦਾ ਪਿਆ ਬਾਲ ਨੂੰ ਮਰਤਬਾਨ ਵਿੱਚ ਰੱਖ ਸਕਦਾ ਜੇ ਬਚ ਗਿਆ ਤਾਂ ਠੀਕ ਨਹੀਂ ਤਾਂ ਅਚਾਰ ਬਣਾ ਲਈ ਸਾਂ ਲੱਖ ਲਾਣਾ ਤੇ ਬੇਗਹਿਰਾ ਤੱਕ ਸੂਰ ਆ ਕੇ ਓ ਮੇਰਾ ਸਿਆਂ ਦੀ ਗੱਲ ਕੀਤੀ ਖੋਤਾ ਹੈ ਜੀ ਮੇਰਾ ਸੀ ਬਲਾ ਬਾਲਾਂ ਦਾ ਵੀ ਕਦੀ ਚਾਰ ਪਿਆ ਤਾਂ ਮੈਨੂੰ ਤਾਂ ਤੂੰ ਅੱਖ ਹੀ ਰੱਖਣੀ ਹੈ ਤੇਰਾ ਅਚਾਰ ਪਾਉਣਾ ਤੇਰਾ ਅਚਾਰ ਪਾਉਣਾ ਓ ਤੇਰਾ ਮੈਂ ਅਚਾਰ ਗੱਤ ਲਿਆ ਚੰਗੀਆਂ ਨਹੀਂ ਲੜਾਈਆਂ ਢੋਲਾ ਚੰਗੀਆਂ ਨਹੀਂ ਆਪਣੀ ਛੱਡ ਦੇ ਕੋਸ਼ਿਸ਼ ਤਾਂ ਬੰਦਾ ਕਰ ਰਿਹਾ ਨਾ ਕਿ ਮੈਂ ਵੀ ਚੌਧਰੀ ਸਦੀ ਮਾ ਉਹ ਮਰੇ ਵੀ ਇੱਧਰ ਆ ਕੇ ਮਰ ਕਿੰਨੇ ਵਾਰੀ ਤੈਨੂੰ ਕਿਹਾ ਕਿ ਮੇਰੇ ਕੋਲੋਂ ਗਾਣਾ ਵਜਾਣਾ ਸਿੱਖ ਲੈ ਸਿਖਾਉਂਦੀ ਤੇ ਤੂੰ ਹੈ ਨਹੀਂ ਚੱਲ ਰਾਗ ਲਾ ਚੱਲ ਨਹੀਂ ਉਹ ਤੁਰ ਫਿੱਟੇ ਮੂੰਹ ਅੰਦਰੋਂ ਚਾਚਾ ਕੀ ਗਾਈ ਮੱਝੀ ਕੀਤੀ ਜਾਂਦਾ ਹੈ ਖੁਸ਼ ਖਬਰੀ ਸੁਣ ਅੱਛਾ ਵੇ ਇਹ ਤਾਂ ਬੜੀ ਖੁਸ਼ੀ ਦੀ ਗੱਲ ਹੈ ਕੋਈ ਅਲਟਰਾਸਾਊਂਡ ਵਗੈਰਾ ਕਰਵਾਇਆ ਹੀ ਅਲਟਰਾਸਾਊਂਡ ਨਹੀਂ ਕਰਾਇਆ ਮੇਰੀ ਦਰਜਾਈ ਨੂੰ ਉਲਟੀਆਂ ਆਉਂਦੀਆਂ ਪਈਆਂ ਤੇ ਮਰੇ ਕਿਤੇ ਹੈਜ਼ਾ ਹੀ ਨਾ ਹੋ ਗਿਆ ਹੋਵੇ ਜਾ ਕੇ ਡਾਕਟਰ ਨੂੰ ਚੈੱਕ ਚੁੱਕ ਕਰਾਓ ਉਹ ਡਾਕਟਰ ਨੂੰ ਚੈੱਕ ਕਰਨ ਦੀ ਲੋੜ ਹੀ ਕੋਈ ਸ਼ਹਿਰਾਂ ਦੇ ਵਿੱਚ ਅਲਟਰਾਸਾਊਂਡ ਹੁੰਦਾ ਪਿੰਡਾਂ ਦੇ ਵਿੱਚ ਉਲਟੀ ਆ ਜਾਵੇ ਸਮਝੋ ਅਲਟਰਾਸਾਊਂਡ ਪੱਕਾ ਹੈ ਹਾਂ ਹਾਂ ਚਾਚੀ ਐ ਚਾਚਾ ਦੀ ਗੱਲ ਸਹੀ ਹੈ ਉਲਟੀ ਆਵੇ ਤਾਂ ਬਾਹਰ ਆਉਂਦਾ ਹੈ ਵੇ ਮਰੇ ਵੀ ਮੈਨੂੰ ਤਾਂ 12 ਸਾਲ ਤੋਂ ਉਲਟੀ ਆਂਦੀ ਪਈ ਹੈ ਪਰ ਮੇਰੇ ਘਰ ਤੇ ਬਾਲ ਕੋਈ ਨਹੀਂ ਹੋਇਆ ਮੋਰ ਚਾਚੇ ਦਾ ਇਲਾਜ ਨਹੀਂ ਹੋਇਆ ਦੁਰ ਦੁਰ ਜ਼ਲੀਲ ਦਾ ਬੱਚਾ ਐਡੀ ਵੱਧ ਕੇ ਗੱਲ ਨਾ ਕੀਤੀ ਕਰ ਤੇ ਚਲਾਓ ਚਲੀਏ ਉੱਧਰ ਰਵੀਏ ਚੱਲ ਸਵਾ ਮਹੀਨਾ ਪੂਰਾ ਰਸਾਂ ਤੇ ਹਾਂਜੀ ਇਹ ਤਾਂ ਤੁਸੀਂ ਮੇਰੇ ਦਿਲ ਵਾਲੀ ਗੱਲ ਕੀਤੀ ਹੈ ਆਪਣੇ ਵੀ ਜ਼ਰਾ ਨਾ ਖਰਚੇ ਦੀ ਬਚਤ ਹੋ ਜਾਏਗੀ ਖਰਚਿਆਂ ਦੀ ਟੈਨਸ਼ਨ ਨਾ ਲਓ ਤੁਸੀਂ ਚੱਲੋ ਨਾ ਸ਼ਰੀਕਾਂ ਨੂੰ ਅੱਗ ਲਾਈ ਜਾਵਾ ਹਾਂ ਹਾਂ ਲਾ ਜਾ ਕੇ ਮੇਰੇ ਵੱਲੋਂ ਤਾਂ ਪੂਰਾ ਪਿੰਡ ਹੀ ਸਾੜ ਦੇ ਚੱਲੋ ਜੀ ਉੱਠੋ ਸਾਰੇ ਸਵਾ ਮਹੀਨਾ ਰਸਾਂ ਉਹ ਤੇ ਮੈਨੂੰ ਤਾਂ ਸਿਖਾ ਦੇਵੀ ਮੈਂ ਕਿਹਾ ਜੀ ਠੁਮਕੇ ਵੀ ਲਾਵਾਂਗੇ ਆ ਜਾਓ ਮਰ ਜਾਓ ਇੱਧਰ ਆ ਕੇ ਭੈੜੀ ਗਾਂ 70 ਰੁਪਏ ਪੈਣ ਕੋਈ ਨਹੀਂ 70 ਰੁਪਏ ਨੂੰ ਕੀ ਕਰੂੰ ਮੈਂ ਉਹ ਮੈਂ ਸਿਗਟਾਂ ਲੈਣੀਆਂ ਨੇ ਹਾਂ ਸਿਗਟਾਂ ਫੂਕੀ ਰੱਖੀਆਂ ਕਰ ਉਹ ਤਾਂ ਮੈਂ ਖੰਡ ਲਾ ਲਈਏ ਕੋਈ ਖਿਆਲ ਕੀਤਾ ਕਰ ਵੇਖ ਤੂੰ ਵਕਤ ਕਿਹੜਾ ਜਾਂਦਾ ਪਿਆ ਜੇ ਤੇਰੇ ਚ ਅਕਲ ਹੋਵੇ ਨਾ ਤੇ ਕਿਸੇ ਜ਼ਿਮੀਦਾਰ ਕੋਲ ਜ਼ਰੀਕ ਤਮਾਕੂ ਲਾ ਲਿਆ ਕਰ ਤਾਂ ਹੁੱਕਾ ਛੇਕ ਲਿਆ ਕਰ ਵਾ ਤਮਾਕੂ ਲਾ ਲਿਆ ਕਰ ਹੇਕ ਦੇ ਦੇ ਸੀ ਜਦੋਂ ਮੈਂ ਦੂਵੇ ਦੇ ਮੰਗਣ ਜਾਣਾ ਉਹਨਾਂ ਦੇ ਕੋ ਤਮਾਕੂ ਮੂੰਹ ਤੇ ਰੱਖ ਕੇ ਭਰੇ ਸਨ ਮੇਰੇ ਲੈ ਮੂੰਹ ਤੇ ਐਵੇਂ ਰੱਖ ਮੇਰੇ ਸਨ ਹੇਕ ਖੱਪੜ ਹੋਵੇ ਨਾ ਤੇ ਤਰਾ ਦੇ ਤੇਰੇ ਕੋਲ ਨਹੀਂ ਮੁੱਕਦਾ ਤਮਾਕੂ ਦਾ ਖੱਪੜ ਦੇਵੇ ਕੌਣ ਖੱਪੜ ਸੌਖੇ ਆ ਜਾਂਦੇ ਫੇ ਮੈਂ ਤੈਨੂੰ ਲਿਆ ਦੇ ਸਾ ਤੈਨੂੰ ਤੇ ਕੋਈ ਮੰਗਿਆ ਗੁਨਾਹ ਨਹੀਂ ਦਿੰਦਾ ਅਸਲਾਮ ਅਲੈਕੁਮ ਭਾਬੀ ਕਿਉਂ ਹਾਲ ਹਾਲ ਪਾਈ ਹੋਈ ਹੈ ਤੁਸੀਂ ਦੋਵਾਂ ਜਣਿਆਂ ਨੇ ਵਾਲੇਕੁਮ ਸਲਾਮ ਕੋਈ ਪਿੰਨ ਕੇ ਆਏ ਨੇ ਕਿ ਐਵੇਂ ਆ ਗਏ ਨੇ ਬੂਆ ਬੂਆ ਫੇਰ ਕੇ ਆ ਗਏ ਤੇ ਸਾਰੇ ਨੇ ਰੋਜ਼ੇ ਰੱਖੇ ਹੋਏ ਨੇ ਤੇ ਸੁੱਤੇ ਹੋਏ ਨੇ ਤੇ ਜਿਹੜਾ ਟਕਰਦਾ ਹੈ ਉਹ ਆਂਦਾ ਕਣਕ ਚਾਹ ਕੇ ਫੇਰ ਅਸੀਂ ਦੇਸਾਂ ਐ ਐ ਲੋਕਾਂ ਨੰਗ ਮੁੜੰਗ ਹੋ ਤੇ ਆਏ ਖਲੋਤੇ ਨੇ ਬਿਰਾ ਨੂੰ ਖੁਸਰਾਈ ਬਣਾ ਲਿਆ ਤੇ ਰੁਪਈਆ ਇੱਕ ਨਹੀਂ ਕਮਾਂਦਾ ਇਹਨੂੰ ਮੈਂ ਖੁਸਰਾ ਨਾ ਹੀ ਬਣਾਈਂਦਾ ਤਾਂ ਉਹ ਚੰਗਾ ਇਹਨੂੰ ਮਿਸਤਰੀਆਂ ਨਾਲ ਦਿਹਾੜੀ ਤੇ ਗੱਲੀ ਰੱਖਣਾ ਚਲੋ ਨਿਮਾਸ਼ੀ 7-800 ਰੁਪਈਆ ਤੇ ਲਾਇਆ ਵਿਆ ਨਾ ਹਾਂ ਜਿਹੜਾ ਇੱਧੇ ਨੂਰਕਾਰ ਆਇਆ ਦਿਹਾੜੀ ਤੇ ਵੀ ਨੂਰਕਾਰ ਆਵਿਆ ਜੇ ਤੇਰੀ ਨੀਅਤ ਹੋਵੇ ਆ ਤਾਂ ਕਿਸੇ ਨੂੰ ਨਾ ਤਾਂ ਦੋ ਸੁਣਾਵਿਆ ਤੇ ਚਾਰ ਛਿੱਲੜ ਹੋ ਜਾਂਦੇ ਬਸ ਤੁਸੀਂ ਦੋਵੇਂ ਨਾ ਸਵਾਣੀ ਮਰਦ ਘਰ ਬੈ ਕੇ ਗੱਲਾਂ ਕਰ ਸਕਦੇ ਨੇ ਬਾਹਰ ਟੁਰਨਾ ਤੇ ਤੁਹਾਨੂੰ ਪਤਾ ਹੋਵੇ ਬਸ ਆ ਗਿਆ ਤੇ ਖਾ ਲਿਆ ਬਸ ਤੇ ਗੱਲ ਕਰ ਛੱਡੀ ਲੈ ਇਹ ਨਹੀਂ ਕਮਾਂਦਾ ਬੜਾ ਕਮਾਂਦਾ ਹੈ
ਬੜਾ ਕਮਾਂਦਾ ਬੜੀਆਂ ਗੱਲਾਂ ਤੈਨੂੰ ਆ ਗਈਆਂ ਹਨ ਉਹ ਕਈਆਂ ਲੜਾਈਆਂ ਗੱਤੀ ਖੜੇ ਨੇ ਸ਼ਰੀਕਾ ਤੂੰ ਮੂੰਹ ਸੰਭਾਲ ਕੇ ਗੱਲ ਕਰ ਤੇਰਾ ਕੀ ਤੁੱਕ ਬਣਦਾ ਸਾਡੇ ਘਰੇ ਆ ਗਿਆ ਏ ਤੂੰ ਤਾਂ ਸਾਡੇ ਸ਼ਰੀਕ ਆਵੀਂ ਤੇ ਅੰਦੇ ਸਾਨੂੰ ਹੀ ਆਗ ਲਾ ਛੱਡੀ ਏ ਸ਼ਰੀਕ ਸਾਧ ਕੇ ਓਏ ਹਾਲੀ ਤਾਂ ਮੈਂ ਆਗ ਕਾਹ ਨਹੀਂ ਲਾਈ ਜਿਹੜੀ ਗੱਲ ਹੁਣ ਮੈਂ ਕਰਨੀ ਤੂੰ ਤਾਂ ਸਾੜ ਕੇ ਸੁਆਹ ਹੋ ਜਾਣਾ ਏ ਕੀ ਬੰਬ ਸੱਟੂ ਮੈਂ ਸੱਟ ਓਏ ਬੰਬ ਨਹੀਂ ਬੜੀ ਵੱਡੀ ਗੱਲ ਏ ਓ ਮੇਰੇ ਦਿਜਾ ਦੇ ਘਰ ਬੇਟਾ ਹੋਣ ਵਾਲਾ ਏ ਰਮਜੀ ਦੇ ਘਰ ਹੈ ਬੇਟਾ ਹੋਣ ਵਾਲਾ ਲਾ ਬੇਟਾ ਹੋਣ ਵਾਲਾ ਤੇਰੀ ਵਰਜਾਈ ਤਾਂ ਐਵੇਂ ਵਛਣ ਲੱਗ ਪੰਦੀ ਤੇ ਤੁਸੀਂ ਆਂਦੇ ਨੇ ਬੇਟਾ ਹੋਣ ਵਾਲਾ ਇਹ ਤਾਂ ਮੈਂ ਸਾਲ ਦੀ ਗੱਲ ਸੁਣਨ ਲੱਗੀ ਹਾਲੇ ਤਾਂ ਹੋਇਆ ਤਾਂ ਇਹਨੇ ਆਏ ਐਵੇਂ ਨਹੀਂ ਹੋਇਆ ਸੀ ਤੂੰ ਆ ਲੈ ਖੁਸ਼ ਰਹਿ ਲਓ ਤੇ ਚੱਲੋ ਵਧਾਈਆਂ ਲਓ ਸਾਡੇ ਘਰੋਂ ਓਏ ਉਹ ਸਹੀ ਆਖਦਾ ਪਿਆ ਹੈ ਸਹੀ ਆਖਦਾ ਪਿਆ ਹੈ ਮੈਂ ਤਾਂ ਤੇਰੀ ਨਹੀਂ ਸਮਝ ਆਉਂਦੀ ਪਈ ਚੱਲ ਚਲੀਏ ਤੁਰ ਚੰਮ ਚੜੇ ਵੇਖ ਲੈਨੇ ਆ ਤੂੰ ਵੀ ਚੱਲ ਨਾਲ ਕੋ ਚਾਰਾਂ ਨੇ ਲਾ ਲਵਣੀ ਤੁਰੇ ਆ ਗਾ बड़ी कमाल दी है वजह सी ते मैं नाल नचसत गा सत पैसे उना कोल छेक लिसा मैं कोई तो उना दे टुकड़ तो पड़सा आ जा ए भी तोडी गल सही डंग दाटा बस गया ਸੁਖਰੀਆ ਜਿਹੜਾ ਮੈਨੂੰ ਬੋਦਰਾ ਡੀਵਣਾ ਹੈ ਨਾ ਉਹਦਾ ਨਾਮ ਐ ਰੱਖਣਾ ਚਾਹਤ ਫਤਿਹ ਅਲੀ ਖਾਨ ਰਮਜ਼ੀ ਆਖਦਾ ਬੈ ਕਰਤੂਤੂ ਰੱਖਣਾ ਓਏ ਓਏ ਮੈਂ ਤਾਂ ਨਹੀਂ ਕਰਤੂਤੂ ਰੱਖਦੀ ਕਿਹੜਾ ਬੁਰਾ ਨਾਂ ਹੈਗਾ ਕਰਤੂਤੂ ਚਲੋ ਉਹਨੂੰ ਆਪੇ ਸਮਝਾ ਲਵੇਂ ਅਸਲਾਮ ਅਲੈਕਮ ਜੀ ਵਾਲੇਕਮ ਅਸਲਾਮ ਕਿਵੇਂ ਆ ਗਏ ਜਾਲੀ ਰਾਤੀ ਤੇ ਗਏ ਨੇ ਰਾਤੀ ਅਸੀਂ ਗਏ ਆ ਨਾਲੇ ਤੈਨੂੰ ਬੜੀ ਬੜੀ ਮੁਬਾਰਕ ਹੋਵੇ ਕਿਹਦੀ ਮੁਬਾਰਕ ਹੋਵੇ ਲੈ ਕਿਹਦੀ ਮੁਬਾਰਕ ਹੋਵੇ ਭੈਣ ਸਾਹਿਬ ਰਾ ਮੁਬਾਰਕ ਹੋਵੇ ਕਿ ਤੇਰੀ ਨੂੰਹ ਦੇ ਘਰ ਪੁੱਤਰ ਆਉਣ ਵਾਲਾ ਹੈ ਚਾਚੀ ਤੈਨੂੰ ਕਿਹਨੇ ਦੱਸਿਆ ਸਾਨੂੰ ਚੀਨੇ ਨੇ ਦੱਸਿਆ ਲੈ ਲਾ ਖਾਂ ਕੁੱਤੇ ਵਾਂਗੂ ਚੀਨਾ ਭੌਕਦਾ ਹੀ ਵਦਾ ਸੁੰਦਕਦਾ ਹੀ ਵਦਾ ਬੱਜ ਕੇ ਉਹਨੂੰ ਦੱਸ ਲਿਆ ਇਹਨੇ ਉਹ ਭੈਣ ਉਹ ਕਦੀ ਚੰਮ ਚੜੇ ਵੀ ਲੁੱਕੇ ਪਿਰਾਵਾ ਮੇਰੀ ਗੱਲ ਸੁਣੋ ਅਜੇ ਬਾਲ ਜਾਮ ਤਾਂ ਲਵੇ ਤੁਸੀਂ ਅਗੇ ਸਾਡਾ ਬੂਆ ਮਲ ਕੇ ਬਾਏ ਗਏ ਨੇ ਅਸਾ ਤਾਂ ਹੁਣ ਸੁਣਤਾ ਕਰਾ ਕੇ ਜੇ ਸਾਂ ਕਾਕੇ ਦੀ ਨਾਲੇ ਭੈਣ ਸਾਹਿਬ ਰਾ ਅਸੀਂ ਕਿਹੜੇ ਗੈਰ ਹੀ ਗਏ ਅਸੀਂ ਮੁੰਡੇ ਦੇ ਚਾਚੀ ਚਾਚਾ ਵਾ ਭਾਵੇਂ ਚਾਚੀ ਚਾਚਾ ਨੇ ਤੇ ਬੰਦਾ ਕੋਈ ਸੋਚ ਲੈਂਦਾ ਹੈਗਾ ਗਾਰ ਕਰੀ ਜਮ ਲਵੇ ਮੋੜ ਵਿਆ ਸੋਹਣੀ ਤਰੀਕ ਐਹ ਭੈਣ ਸਾਹਿਬ ਰਾ ਵਿੱਚ ਸੋਚਣ ਵਾਲੀ ਕਿਹੜੀ ਗੱਲ ਹੈ ਸਾਡਾ ਆਪਣਾ ਘਰ ਹੀ ਗਏ ਤੂੰ ਤੇ ਸਾਡੇ ਨਾਲ ਗੱਲਾਂ ਕਰਨੀ ਪਈ ਬੇਗਾਨੇ ਵਾਲੀਆਂ ਨਹੀਂ ਤੁਹਾਡਾ ਘਰ ਤਾਂ ਹੈ ਅਜੇ ਤੈਨੂੰ ਪਤਾ ਵੀ ਕਿਤਨੇ ਮਹੀਨੇ ਰਹਿੰਦੇ ਤੇ ਕਦੋਂ ਬਾਲ ਜਮਣਾ ਹੈਗਾ ਹੁਣ ਆ ਗਏ ਤੇ ਸਾਨੂੰ ਪਤਾ ਚੱਲ ਜਾਏਗਾ ਹਾਂ ਮੇਰ ਜੀ ਦੱਸ ਕਿਤੇ ਉਲਟੀ ਆਈਆਂ ਨੇ ਵੀ ਚਾਚਾ ਤੈਨੂੰ ਕੀ ਦੱਸਾਂ ਸਵੇਰ ਦੀਆਂ 7-8 ਉਲਟੀਆਂ ਆਈਆਂ ਖਲਈਆਂ ਨਾ ਲੈ ਇੱਕ ਅੱਧੀ ਉਲਟੀ ਰਹਿ ਗਈ ਮਹੀਨੇ ਡੇਢ ਤੋਂ ਬਾਅਦ ਬੱਚਾ ਜੰਮ ਪੈਣਾ ਸੱਚੀ ਚਾਚਾ ਹਾਂ ਮੇਰੇ ਤਾਂ ਦਿਲ ਖਰਾਬ ਹੋਈ ਜਾਂਦਾ ਉਲਟੀ ਆਉਏ ਖੁਦਾ ਦਾ ਨਾਂ ਸ਼ੁਕਰੀਆ ਉਲਟੀ ਨਾ ਕਰੀ ਮੇਰੇ ਕੋ ਜੰਮਣੇ ਦੇ ਪੈਸੇ ਕੋਈ ਨਹੀਂ ਅਜੇ ਤਾਈ ਓ ਮੇਰੀ ਭੈਣ ਤੂੰ ਕਿਉਂ ਪਰੇਸ਼ਾਨ ਹੁੰਦੀ ਬੈਠੀ ਮੈਂ ਚਾਚਾ ਬੈਠਾ ਨਹੀਂ ਆ ਵਿਰਾਵਾ ਜਦੋਂ ਬਾਲ ਜੰਮਣਾ ਹੈ ਨਾ ਇੱਥੇ ਖਰਚੇ ਬੜੇ ਖੋਲ ਜਾਵਣੇ ਓ ਮੇਰੀ ਭੈਣ ਜਿਵੇਂ ਜਿਵੇਂ ਖਰਚੇ ਕੁਰਸਣ ਮੈਂ ਵੀ ਖੋਲ ਜਾਸਾ ਵੇ ਮਰੇ ਚੁੱਪ ਕਰਕੇ ਬਹਿ ਤੂੰ ਕੋਈ ਛਾਪਰ ਨਹੀਂ ਜਿਹੜਾ ਤੂੰ ਖੁੱਲ ਜਾਣਾ ਹੈ ਉਕਾਤ ਚ ਰਹਿ ਆਪਣੀ ਚਾਚੀ ਕੀ ਹੋ ਗਏ ਮੇਰੇ ਚਾਚੇ ਦਾ ਹੱਕ ਬੰਦਾ ਹੈ ਕਿ ਉਹਦੇ ਬਥਰੀਏ ਤੇ ਘਰੇ ਔਲਾਦ ਹੋਣੀ ਕਿ ਖਰਚੇ ਤੇ ਚਾਚੇ ਕਰਨੇ ਨਾ ਤੇ ਰਲ ਮਿਲ ਕੇ ਸਾਰਿਆ ਕਰਨੇ ਨੇ ਨਾ ਨਾ ਬੀਬੀ ਰਲ ਮਿਲ ਕੇ ਨਹੀਂ ਮੈਂ ਪਹਿਲੇ ਤੁਹਾਨੂੰ ਦੱਸ ਦਿੱਤਾ ਹੈਗਾ ਮੇਰੇ ਕੋਲ ਖਰਚਾ ਕੋਈ ਨਹੀਂ ਹੈਗਾ ਜੇ ਤੇ ਤੁਸੀਂ ਰਮਣਾ ਤਾਂ ਖਰਚਾ ਤੁਸੀਂ ਕਰਨਾ ਹੈ ਤੁਸੀਂ ਪਰੇਸ਼ਾਨ ਨਾ ਹੋ ਮੈਂ ਬੈਠਾ ਚਾਚਾ ਬੈਠਾ ਹੈ ਨਾ ਸਾਡਾ ਵੀ ਤੁਸੀਂ ਕਰਨਾ ਬੱਚੇ ਦਾ ਵੀ ਤੁਸੀਂ ਕਰਨਾ ਜਿਹੜਾ ਆਇਆ ਗਿਆ ਉਹਨਾਂ ਨੂੰ ਖਵਾਉਣਾ ਪਿਵਾਉਣਾ ਤੁਸੀਂ ਹੀ ਹੈ ਹਾਂ ਤੇ ਜਦੋਂ ਬੱਚਾ ਜੰਮੇਗਾ ਤੇ ਮੈਂ ਨਾਲ ਲੈ ਜਾਵਾਂਗੀ ਐਵੇਂ ਨਾਲ ਲੈ ਕੇ ਜਾਸੇ ਤੂੰ ਮੈਂ ਤਾਂ ਘਰ ਤੋਂ ਬਾਹਰ ਨਾ ਨਿਕਲਾਂ ਦੇਵਣ ਆਪਦੀ ਨੂੰਹ ਨੂੰ ਲੈ ਐਵੇਂ ਜਦੋਂ ਖਰਚੇ ਅਸੀਂ ਕਰਨੇ ਨੇ ਤੇ ਫਿਰ ਹੱਕ ਵੀ ਤਾਂ ਸਾਡਾ ਹੀ ਹੈ ਨਾ ਨਿਆਣੇ ਤੇ ਨਾ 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 ਮੈਂ ਤਾਂ ਬਾਹਰ ਹੱਟੂ ਨਾ ਜਾਵਣ ਦੇਣੀ ਆ ਖਰਚਾ ਤੁਸੀਂ ਰੱਖਣਾ ਮੈਂ ਤਾਂ ਜਿਹੜਾ ਛੂਰ ਜੰਮਣਾ ਆਏਗਾ ਨਾ ਉਹਦੇ ਪਿਓ ਨੂੰ ਨਾ ਨਹੀਂ ਰੱਖਣ ਵੀ ਦੇਣੀ ਆ ਤੂੰ ਛੂਰ ਕਿਵੇਂ ਤੁਹਾਡੇ ਨਾਲ ਮੈਂ ਗੱਲਾਂ ਚਾਹ ਓ ਮੇਰੀ ਭੈਣ ਤੂੰ ਕਿਉਂ ਪਰੇਸ਼ਾਨ ਹੋਣੀ ਹੈ ਚਾਚਾ ਬੈਠਾ ਨਾ ਮੈਂ ਰੇਲ ਗੱਡੀ ਬਣਾ ਦੇਸਾਂ ਕਦੇ ਉਧਰ ਕਦੀ ਇਧਰ ਕਦੀ ਉਧਰ ਕਦੀ ਇਧਰ ਵੇ ਮਾਰੇ ਕੀ ਕਦੀ ਉਧਰ ਕਦੀ ਇਧਰ ਕਦੀ ਉਧਰ ਕਦੀ ਇਧਰ ਕਾਕਾ ਕਿਹੜਾ ਕਾਕਾ ਕਾਕੇ ਨੂੰ ਤੂੰ ਝੂਨੇ ਦਿੰਦਾ ਰਿਹਾ ਤੇ ਮੈਂ ਚੱਲੀ ਆ ਓਏ ਮੈਂ ਪਾਗਲ ਕਰ ਖੱਚੇ ਇੱਥੇ ਬਹਿ ਕੇ ਪਾਗਲ ਨਾ ਗੱਲ ਸੁਣ ਮੇਰੀ ਓਏ ਹੋਏ ਨਹੀਂ ਮਾਈ ਮੇਰੀ ਗੱਲ ਸੁਣ ਉਹ ਜੋ ਖਰਚਾ ਕਰਦੇ ਪਿਆ ਕਹਿੰਦਾ ਚੁੱਪ ਕਰਕੇ ਬੈਠੇ ਰਹਿ ਮੈਂ ਤੂੰ ਕਟਬਾਲ ਚਾ ਕੇ ਦੇਂਦੀ ਪਈ ਜਦੋਂ ਬਾਲ ਜੰਮ ਜਾਵੇ ਉਹਦਾ ਵੇਖੀ ਡਿੱਟੀ ਜਾਵੇ ਚੰਗਾ ਪਰ ਮਗਰੂ ਲਵਣ ਇਹ ਐਵੇਂ ਗਾਲੜੀ ਐ ਮੈਂ ਤੇ ਖਰਚੇ ਦੀ ਬਚਤ ਕਰਨੀ ਪਈਗਾ ਤੇ ਖਰਚੇ ਵੱਧ ਵੱਧ ਕੇ ਕਰਦਾ ਪਿਆ ਉਹ ਗੱਲ ਸੁਣ ਮੇਰੀ ਤੇ ਕੀ ਗੱਲ ਸੁਣਾਣੀ ਐ ਤੂੰ ਕਰ ਖਰਚੇ ਤੇ ਮੈਨੂੰ ਤਲਾਕ ਦੇ ਦੇ ਉਹ ਪਾਗਲ ਔਰਤ ਕੋ ਅਕਲ ਦੀ ਗੋਲੀ ਖਾ ਤੇ ਕਿਹੜੀ ਅਕਲ ਦੀ ਗੋਲੀ ਖਾਵਾਂ ਮੈਨੂੰ ਤੂੰ ਸਮਝਾ ਉਹ ਪਾਗਲ ਔਰਤ ਮੈਂ ਉਹਨਾਂ ਦੇ ਬੱਚੇ ਤੇ ਕਿਸੇ ਵਜ੍ਹਾ ਤੋਂ ਖਰਚਾ ਕਰ ਰਿਹਾ ਜੇ ਉਹ ਖਰਚਾ ਮੈਨੂੰ ਵੀ ਦੱਸ ਕਿਹੜੇ ਗੁਰ ਤੇ ਤੂੰ ਡਿੱਗਿਆ ਹੋਇਆ ਹੈ ਤੇ ਫਿਰ ਉਹ ਸੋਹਣਾ ਕੰਨ ਖੋਲ ਕੇ ਐ ਲੈ
बच्चा जम गया ते थोड़ा जा वड्डा होएगा ते घर घर ले जा ते मंगसा ते पैसे उसन आपां नूं इत्ते इत्ते पैसे वे बच्चा वड्डा नहीं ले जाईदा बच्चा छोटा ही ले जाईदा ते जमदा साल ले चलांगे आपां हां चले भी गल तेरी ठीक है चल फिर हला हां भूतणिया हां जी जेड़े कसाई कोल हुण आपां गोश्त लेके आंदे पिया ना हां तीन वारी ए खोते दा गोश्त वेचदा फदीजा ओ दुआ कर हुणी ए खोते दा होवे लख लानत जलील दे बच्चे आ हुणे बकरे दा होवे दुआ कर ओ नहीं अगर खोते दा होया ना ते तेरी सवानी खासी ते जदों तैनू पोतर जमणा ते उस गावणा तो उच्चे राग च उगासी ओए होए बड़ी सोर वाली गल कीती ओए खोते दा सुर वाकई उच्चा हुंदा है ते बाल जमेगा उतले खरच वाला बाल जमेगा वाह बताई हो के ते मरासियां वाली गल कीती है वाह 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 कसम खुदा की कभी गरूर नहीं किया अच्छा आकी मां फाड़ भूतणिया फाड़ ले ओए बस कर दे तेरी थोड़ी जी तारीफ की कर छड़ी तू नाज अजेश करना बन गया ओ जलील दे बच्चे आ ਅਹੀਂ ਕੀਤਾ ਕਰ ਜੇ ਸੁਰ ਉੱਚਾ ਕਰਨਾ ਹੀ ਨਾ ਉਹਦੇ ਕੋਲ ਖੋਤੇ ਦੇ ਸਿਰੇ ਲੈ ਆਉਂਦੇ ਕਿਤੇ ਕਰ ਤੇ ਸਿਰ ਖਾਦੇ ਕਿਤੇ ਕਰ ਖੋਤਿਆਂ ਦੇ ਮੈਂ ਕੋਈ ਮਿਰਾਸੀ ਨਹੀਂ ਜਾਂ ਮੈਂ ਕੋਈ ਗਾਵਣਾ ਨਹੀਂ ਜਿਹੜਾ ਸੁਰ ਉੱਚਾ ਕਰਾਂ ਤੇ ਸ਼ਗਿਰਦ ਕਹਿ ਗੱਲੂ ਬਣਿਆ ਹੋਇਆ ਹਾਂ ਸ਼ਗਿਰਦ ਤਾਂ ਵਾਕਿਆ ਤੇਰਾ ਹਾਂ ਤੇ ਮੋੜ ਤੇਰਾ ਸੁਰ ਖੋਤੇ ਵਾਲਾ ਹੋ ਜਾ ਸੀ ਉੱਚਾ ਫੜਾ ਕੀ ਮਾਂ ਚਲੋ ਮੋੜ ਮੈਂ ਜੇ ਲੱਗਾ ਸਤਾ ਹੀ ਕਿਰਸਾ ਅਹੀਂ ਕੀਤਾ ਕਰ ਦੁਆ ਇਹ ਕਰ ਕਿ ਘਰ ਦੇ ਵਿੱਚ ਆਪਾਂ ਜਾਂਦੇ ਪਏ ਅੱਗੋਂ ਕੋਈ ਪੁਰਾਣਾ ਸ਼ਰਾਣਾ ਨਾ ਆਇਆ ਬੈਠਾ ਹੋਵੇ ਆਪਾਂ ਇਹਦੇ ਤੇ ਬੋਨੀਆਂ ਲਾ ਕੇ ਜ਼ਰਾ ਦੇਸੀ ਘਿਓ ਦਾ ਉੱਤੇ ਛੱਟਾ ਲਾ ਕੇ ਇਹਨੂੰ ਪਕਾ ਕੇ ਖਾਈਏ ਜੀ ਕੋਈ ਪੁਰਾਣਾ ਆਇਆ ਹੀ ਬੈਠਾ ਹੋਇਆ ਨਾ ਚੁੱਪ ਕਰਕੇ ਮੇਰੇ ਘਰ ਲੱਗੇ ਜੇ ਸਾਂ ਉੱਥੇ ਬੋਨੀ ਲਾ ਕੇ ਆਪਾਂ ਖਾ ਲਈ ਸਾਂ ਇੱਥੇ ਤਾਂ ਆਪਾਂ ਨੇ ਪੂਰਾ ਹੀ ਨਹੀਂ ਆਉਣਾ ਇਹ ਗੱਲ ਤੇਰੀ ਸਹੀ ਹੈ ਅਜੇ ਬਾਲ ਜੰਮਿਆ ਕੋਈ ਨਹੀਂ ਹੈ ਤੇ ਕੇ ਸ਼ਰੀਰ ਕੰਮ ਲੱਗ ਗਏ ਐਂਦੇ ਕੰਨਾਂ 'ਚ ਕੁਛ ਹੋਇਆ ਹੈਗਾ ਮੇਰੇ ਮੂੰਹ ਸੁਣੋ ਹੈਗਾ ਪੁੱਠੀਆਂ ਪਰ ਤੇਰੇ ਕੰਨਾਂ 'ਚ ਮੁਤਰੀਜਾ ਤੇ ਜਾ ਕੇ ਤਾਂ ਦੱਸਿਆ ਚਾ ਕਿਉਂ ਦੱਸਿਆ ਹੀ ਉਹ ਡੁੱਕੋ ਡੁੱਕ ਪੀ ਹੁੰਦੀ ਜੀ ਤੇ ਅੰਮਾ ਮੈਂ ਕਿਹੜਾ ਗਲਤ ਕੀਤਾ ਤੇਰੀ ਰਜਾਈ ਨੂੰ ਬਾਲ ਰੀਨਾ ਵਾਲਾ ਜੰਮਿਆ ਗਿਆ ਮੈਂ ਕੋ ਕੂੜ ਮਾਰਿਆ ਹੈ ਛਾ ਬਾਕੀ ਦੇ ਕੰਨਾਂ ਵਾਲਿਆ ਨਾ ਜਾ ਕੇ ਦੱਸਿਆ ਓਏ ਕੀ ਰੋਲਾ ਪਾਈ ਖੁੱਤਨਾ ਇਹਨੇ ਉਤਲੇ ਖਰੇ ਤੇ ਨਾ ਅੰਮਾ ਬੋਲੀ ਕੀਤੀ ਕਰ ਤੈਨੂੰ ਕਿੰਨੀ ਵਾਰੀ ਆਖਿਆ ਹਾਂ ਨਾ ਬੋਲੀ ਕੀਤੀ ਕਰ ਆ ਜਿਹੜਾ ਛਪਾਕੀ ਦੇ ਕੰਨਾਂ ਵਾਲਾ ਨਾ ਘੋੜਕ ਇਹ ਲਗਾ ਲਗਾ ਗਿਆ ਤੇ ਟੋਟਲ ਸਾਰੇ ਆਪਣੇ ਸ਼ਰੀਕਾਂ ਨੂੰ ਦੱਸ ਕੇ ਆਇਆ ਰਮਦੀਨ ਬਾਹਰ ਦੀਵਨ ਵਾਲਾ ਰਮਦੀਨ ਬਾਹਰ ਦੀਵਨ ਵਾਲਾ ਕੁੱਕੀ ਤੇ ਜੱਟੀ ਉਹ ਪਹੁੰਚ ਵੀ ਆ ਰਹੇ ਤਾਂ ਹੁਣ ਉਹ ਲੜ ਕੇ ਵੀ ਵਾਗ ਕੋ ਅੰਮਾ ਆ ਮੈਂ ਕੀਮਾ ਲਿਆਂਦਾ ਹੀ ਬਕਰੇ ਦਾ ਇਹਨੂੰ ਲੁਕਾ ਕਿਵੇਂ ਉੱਤੋਂ ਪੁਰਾਣੇ ਆਉਂਦੇ ਨਹੀਂ ਲੁਕਾ ਨਾ ਇਹਨੂੰ ਉੱਥੇ ਪਕਾ ਮੇਰੇ ਵਾਸਤੇ ਇੱਕ ਮਿੰਟ ਮੈਂ ਪਕਾ ਲੈਂਦੇ ਆ ਮੈਂ ਪਕਾਵਣ ਬਾਅਦ ਆ ਸਤ ਉੱਤੂ ਚੜਾਏਗਾ ਸਾਰੇ ਜਾਣ ਇੱਥੇ ਲਾਇਆ ਉਸਣ ਉਹ ਕੀਮਾ ਕਿਨੂੰ ਕਿਨੂੰ ਖਵਾਇਸੇ ਕਿਨੂੰ ਨਾ ਦਿੱਤਾ ਬੋਰੀ ਬੋਰੀ ਹੋ ਜਾਣਾ ਹੀ ਬੋਰੀ ਬੋਰੀ ਬਾਅਦ ਵਿੱਚ ਪਲੇਟ ਚੜਦੀ ਪੀਉਂ ਤੈਨੂੰ ਨਾ ਨਾ ਦਿੱਤਾ ਹੁੰਦਾ ਮੂੰਹ ਲਾ ਉਸ ਸੀ ਆ ਵਾਚ ਵਾਚ ਨਾ ਕੀਤੀ ਕਰਤੇ ਰਹੇ ਏਡੀ ਗੰਦੀ ਕੁੱਤੀ ਕਹਿੰਦਾ ਸਾਰੇ ਇੱਕ ਗੱਲ ਸੋਹਣੇ ਆ ਲਵੰਨਾ ਤੇ ਸਾਰਾ ਟੱਬਰ ਮੂੰਹ ਤੇ ਆ ਜਾਂਦਾ ਹੈਗਾ ਠੰਡੇ ਸਾਹ ਵਰਦੇ ਹਾਲੇ ਹੋਏ ਸਾਡੇ ਘਰੇ ਬਾਲ ਨਹੀਂ ਹੋਏ ਹਾਏ ਹਾਏ ਮੇਰੇ ਰਿਸ਼ਤੇਦਾਰ ਤੇ ਸਾਰੇ ਮਿਰਾਸੀ ਜੋ ਹੋਏ ਤੇ ਤੂੰ ਐ ਕਾਟੀਆਂ ਦੀ ਤੁਹਾਡਾ ਕੁੰਬਾ ਹੀ ਤਾਂ ਕੁੱਤੇ ਦਾ ਕੁੱਤਾ ਓਏ ਮੂੰਹ ਨਾ ਪੱਟ ਕੁੱਤੇ ਤੇਰਾ ਜ਼ਲੀਲ ਦੇ ਬੱਚੇ ਆ ਲੱਖ ਦੀ ਲਾਨਤ ਐਵੇਂ ਕਰ ਐਵੇਂ ਨਾਲ ਕੁਣ ਮੈਨ ਪੁੜੇ ਖਲੋਤਾ ਬੇਗਾ ਰਤਨ ਓਏ ਤਾਈਆ ਤੂੰ ਕਿਤੇ ਮੇਰੇ ਨਾਲ ਰਲਿਆ ਹੋਇਆ ਜ਼ਲੀਲ ਆ ਅੱਟ ਕੇ ਬਹੁ ਜਾਓ ਕਿ ਮੇਰਾ ਕੁੰਬਾ ਪੁੜੀ ਖਲੋਤਾ ਹੋਣਾ ਚੱਲ ਕਰ ਲੋ ਗੱਲ ਮੇਰੀ ਗੱਲ ਸੁਣ ਆ ਲੈ ਕੇ ਆਮਣਾ ਆਇਆ ਕੋਈ ਬੋਰਾ ਵਾ ਲਾ ਲੈ ਮੰਮੀ ਆ ਵੇਖ ਲੈ ਆਂਦਾ ਵਾਪਸ ਬਣਾ ਕੇ ਅੱਛਾ ਹਾਂ वाह भाई वाह चाचा तू भी आ गया बड़ी खुशी वाली गल है चाचा आ गया ओ चाचा तैनू पोतरा ढींदा पे पोतरा ऐसे खुशी च सारा खर्चा चाचा ही करन लगा है अच्छा वाह भाई वाह ले अम्मा ए तो गल हो गई सौखी चाचा करदा पे खुशी जी वाह भाई वाह क्यों चाचा खर्चा करदा पे असि भी हकदार है असि भी आ दे हिस्सा खर्चा करसा है ए ते ऐसा भी कोई नहीं मंजी लथे पे नाल अड्डी खड़का हिस्सा जितरा देल खर्चे करवाओ हां आ जा ਕੌਮ ਦੇ ਮਿਰਾਸੀ ਗਜਦੇ ਐਂ ਖਲਣ ਜੀ ਮੈਂ ਜ਼ਿੰਮੇਦਾਰ ਹੋਵੇਂ ਓਏ ਉਹ ਸ਼ੁਕਰ ਕਰ ਅੱਜ ਤਾਂ ਖਾਡਾ ਹੀ ਪੁੱਠਾ ਹੋਇਆ ਖਲੋਤਾ ਹੈ ਸਾਰਾ ਪਰ ਮਿਰਾਸੀ ਤਾਂ ਲੋਕਾਂ ਦੇ ਪੱਲਿਓਂ ਖਾਂਦੇ ਹੁੰਦੇ ਨੇ ਅੱਜ ਮਿਰਾਸੀ ਦਿਲ ਕੱਢੀ ਖਲੋਤਣ ਵਾਹ ਵਾਹ ਉਹ ਸਾਡਾ ਦਿਲ ਏ ਤਸੀਂ ਤੇਰੇ ਨਾਲ ਹੈ ਅੱਛਾ ਮੁਬਾਰਕਾਂ ਨੇ ਰਾਜ ਰਜਵੀਆਂ ਖੈਰ ਮੁਬਾਰਕ ਬਾਹਰ ਚੱਲੋ ਵਾ ਮੰਜੀ ਤਾਂ ਲਾਇਆ ਬੂ ਮੇਰੇ ਉਹਦੀ ਗੱਲ ਸੁਣ ਅਸੀਂ ਖਰਚਾ ਕਰਨਾ ਹੈ ਅਸੀਂ ਇਹਨਾਂ ਦਾ ਕੋਈ ਖਰਚਾ ਨਹੀਂ ਕਰਵਾਣਾ ਹੈਗਾ ਕਿਉਂ ਨਹੀਂ ਕਰਵਾਣਾ ਅਸੀਂ ਵੀ ਖਰਚਾ ਕਰਸਾ ਹੈ ਨਹੀਂ ਖਰਚਾ ਤੇ ਅਸੀਂ ਕਰਨਾ ਹੈ ਮੇਰੇ ਤਾਏ ਦੇ ਮੁੰਡੇ ਹਨ ਇਹਨਾਂ ਨੇ ਤਾਂ ਖਰਚਾ ਕਰਨਾ ਹੀ ਕਰਨਾ ਥੋੜਾ ਬਹੁਤਾ ਨਹੀਂ ਪੈਣਾ ਥੋੜਾ ਗਾ ਜੋ ਵੀ ਸਾਡੇ ਰਿਸ਼ਤੇਦਾਰ ਹਨ ਉਹ ਜਿਹੜੇ ਉਹ ਵੀ ਖਰਚਾ ਕਰਵਾਏ ਚੁੱਪ ਕਰੋ ਦੋਵੇਂ ਰਿਸ਼ਤੇਦਾਰ ਆਏ ਬੈਠੇ ਹੈ ਕਿ ਕਿਸੇ ਵੀ ਨਹੀਂ ਆਖੇਗਾ ਅਸੀਂ ਕੋਈ ਸ਼ੈ ਹੀ ਲਈ ਜਾਈਏ ਖਾਲੀ ਗੱਲਾਂ ਹੀ ਕੀਤੀ ਜਾਣ ਨਹੀਂ ਪੈਣਾ ਸਾਨੂੰ ਤਾਂ ਖੁਸ਼ੀ ਇਤਨੀ ਕਾਈ ਹੈ ਜੋ ਘਰ ਤੇ ਬੂਵੇ ਬੰਦ ਕਰਨਾ ਹੀ ਅਸਾਂ ਤਾਂ ਭੁੱਲ ਕੇ ਆ ਗਏ ਉਵੇਂ ਚੌੜ ਚਪਟ ਖੁੱਲੇ ਸੱਟ ਤੇ ਆ ਗਏ ਘਰ ਦੇ ਵਿੱਚ ਕੋਈ ਸ਼ੈ ਹੋਵੇ ਤਾਂ ਬੂਵਾ ਬੰਦ ਕਰਕੇ ਆਉਣਾ ਤੁਹਾਡੇ ਘਰ ਤੇ ਤਬਲਾ ਵਾਜਾ ਹੀ ਕੋਈ ਨਹੀਂ
ਆਪ ਦਾ ਜਿਹੜਾ ਤੁਸੀਂ ਲੈ ਆਓ ਆ ਸਾਡੇ ਘਰੇ ਤਬਲੇ ਵਾਜੇ ਭਾਵੇਂ ਕੋਈ ਨਹੀਂ ਪਰ ਤੁਹਾਡੇ ਨਾਲ ਅਸਾਂ ਇੱਥੇ ਨਿਬੜ ਕੇ ਜਿਸਾ ਤੇ ਲੋਕਾਂ ਨੂੰ ਪਤਾ ਲੱਗ ਸੀ ਤੁਸੀਂ ਭਾਵੇਂ ਸ਼ਰੀਕ ਸੱਦੇ ਨੇ ਤੇ ਅਸਾਂ ਇੱਥੇ ਵਾਜ ਗਾਜ ਤੇ ਨਿਬੜਸਾਂ ਹਾਂ ਯਾਨੀ ਚੋਰੇ ਸਾਨਾ ਤੂੰ ਕੀ ਨਿਬੜਸਾਂ ਸਾਨਾ ਤੂੰ ਲੜਨ ਆਈ ਖਲਈ ਏ ਲੋਕਾਰ ਲੋ ਗਾਲ ਮੇਰਾ ਸੀ ਫਿੱਟੇ ਖਲੇ ਨੇ ਲੱਖ ਲਾਣਾ ਤੇ ਚੁੱਪ ਕਰ ਨਾ ਤੈਨੂੰ ਗੱਲ ਦੀ ਸਮਝ ਆਉਂਦੀ ਨਾ ਸੁਣਦੀ ਓਏ ਅੰਮਾ ਜੀ ਉਹ ਆਖਦੀ ਪਈ ਏ ਕਿ ਵੀ ਸਰਤ ਪਰਤ ਜਿਸਾਂ ਤੁਹਾਡੇ ਨਾਲ ਖਰਚਾ ਕਰਸਾਂ ਅਸੀਂ ਖੁਸ਼ੀ ਤੁਹਾਡੀ ਏ ਤੇ ਖਰਚਾ ਅਸੀਂ ਕਰਸਾਂ ਤੁੰਨ ਕੇ ਆਦੇ ਝੰਡੇ ਕੱਢਾਂਗੇ ਅੱਛਾ ਅੱਛਾ ਸਰ ਚੁੱਪ ਰੱਖੋ ਮੰਗਤਾ ਹੀ ਸਖੀ ਹੋਏ ਖਲੇ ਨਹੀਂ ਅਸੀਂ ਮੰਗਤੇ ਆ ਤੂੰ ਬਾਜ਼ਾਰਾ ਡੇਗਾ ਚਾ ਕੇ ਵੰਡਦਾ ਬਣਾ ਮੂੰਹ ਸਮਾ ਕੇ ਗੱਲ ਕਰ ਕਾਲ ਦੀ ਘੋੜ ਕੇ ਲਿਖ ਤੇਰਾਂ ਜੱਫੇ ਮਾਰੇ ਓ ਭੂਤਣਿਆ ਜਿੰਨੀ ਤੇਰੀ ਮੇਰੀ ਬਿਆਦਰੀ ਦੇ ਵਿੱਚ ਬੇਇੱਜ਼ਤੀ ਹੁੰਦੀ ਪਈ ਹੈ ਨਾ ਮੈਨੂੰ ਲੱਗਦਾ ਤੂੰ ਆ ਦੀ ਬਿਆਦਰੀ ਦਾ ਸਭ ਤੋਂ ਵੱਡਾ ਖੱਚ ਇਨਸਾਨ ਹੈ ਮੈਂ ਆਪ ਦੀ ਬਿਰਾਦਰੀ ਚੁਮਾ ਚੁਣੇ ਹੋਇਆ ਤੈਨੂੰ ਤੂੰ ਚੁਣੇ ਹੋਇਆ ਜਮਕਰ ਮੈਂ ਰਕ ਮਾਰ ਸਮੂ ਉੱਤੇ ਅੱਛਾ ਗੱਲ ਇਹ ਹੈ ਸਾਰੇ ਮੇਰੇ ਬਿਆਦਰੀ ਵਾਲਿਓ ਤੁਸੀਂ ਇਕੱਠੇ ਤਾਂ ਹੋਏ ਖੜੋਤੇ ਨੇ ਮੈਂ ਹੁਣ ਚਾਹਨਾ ਕਿ ਖਰਚਾ ਕਿਵੇਂ ਕਿਵੇਂ ਤੁਸੀਂ ਕਰਨਾ ਹੈ ਹੁਣ ਪੁਰਾਣਿਆਂ ਦਾ ਕੀ ਹਿਸਾਬ ਕਿਤਾਬ ਲਾਉਣਾ ਤੁਸੀਂ ਇਹ ਹਨ ਵੱਡੇ ਤਾਏ ਦੇ ਤੇਰੇ ਹਾਂ ਮੇਰੇ ਤਾਏ ਦੇ ਵੱਡੇ ਪੁੱਤਰ ਹਨ ਇਹਨਾਂ ਨੂੰ ਅੱਜ ਕਰ ਲਵਣ ਦੇ ਤਰੀਏ ਤੇ ਮੈਂ ਕਰ ਲਈ ਉਹ ਚਾਚਾ ਕੋਈ ਅਕਲ ਨੂੰ ਮਤ ਮਾਰ ਮੇਰਾ ਪੁੱਤਰ ਜੰਮਣਾ ਖੁਸ਼ੀ ਦਾ ਟਾਈਮ ਹੈ ਤਰੀਆ ਦੱਸਦਾ ਪਿਆ ਉਹ ਮੇਰਾ ਮਤਲਬ ਦੂਏ ਤਰੀਏ ਦੇ ਮੈਂ ਕਰ ਲਈ ਸਾ ਅੱਛਾ ਆਜ ਖਰਚਾ ਇਹ ਕਰਨ ਸਵੇਰ ਤੂੰ ਕਰਸੇ ਚਲੋ ਠੀਕ ਹੈ ਬਈ ਪੁਰਾਣੇ ਸਾਰੇ ਸਦਾ ਲਓ ਸਾਰੀ ਬਿਆਦਰੀ ਨੂੰ ਸਦਾ ਲਓ ਅੱਜ ਖੁੱਲੇ ਦਿਲ ਨਾਲ ਦੇਗਾ ਦੂਗਾ ਨਾ ਬੰਦੋਬਸਤ ਕਰ ਲਓ ਠੀਕ ਹੈ ਅੱਜ ਅਸੀਂ ਕਰਨੇ ਆ ਪਹਿਲੇ ਅਸੀਂ ਸਲਾਹ ਕੀਤੀ ਹੈ ਆਜਾ ਬਿੱਲੋ ਤੂੰ ਵੀ ਹੋਰਾ ਖੁੱਲੇ ਦਿਲ ਨਾਲ ਕਰਸੇ ਆ ਅੱਲਾ ਜੱਟੀ ਹੁਣ ਲੈ ਬਦਲੇ ਖੜੇ ਇਹਨਾਂ ਨੇ ਕਰਨਾ ਹੈ ਉਸ ਤੋਂ ਬਾਅਦ ਆਪਾਂ ਵੀ ਕੋਈ ਬੰਦੋਬਸਤ ਕਰੀਏ ਚੱਲ ਪੈਸਾ ਦਾ ਆਓ ਜੀ ਚੱਲੋ ਹਾਂ ਚਲੋ ਚਲੋ ਆਪਾਂ ਇਹਨਾਂ ਤੋਂ ਵੱਧ ਕੇ ਕਰਨਾ ਹੈ ਵੱਧ ਕੇ ਹਾਂ ਚੱਲੋ ਜੀ ਲੈ ਅੰਮਾ ਆਪਣੀ ਨਾ ਹੈਂਗ ਲੱਗੀ ਨਾ ਫਟਕੜੀ ਤੇ ਖੁਸ਼ੀ ਵੀ ਘਰ ਦੇ ਵਿੱਚ ਵੱਡੀ ਹੋਸੀ ਦੋ ਘਰ ਆਪਸ ਵਿੱਚ ਮੁਕਾਬਲੇ ਗਣਾ ਖਰਚਾ ਕਰ ਸਕ ਪੁੱਤਰਾ ਤੂੰ ਰਾਜ਼ੀ ਨਾ ਹੋ ਮੈਨੂੰ ਪਤਾ ਲੱਗਾ ਖੋਤਾ ਇਹਨਾਂ ਦੀ ਸਿਆਸਤ ਦਾ ਇਹ ਆਂਦੇ ਨੇ ਬਾਲ ਜਮ ਸੇ ਤੇ ਅਸੀਂ ਬਾੜੂ ਲਾਏ ਸਾਂ ਤੇ ਅਸੀਂ ਚੱਕ ਚ ਪਰ ਪਿੰਨੇ ਕਰ ਸਾਂ ਓਏ ਅੰਮਾ ਜੀ ਉਹ ਮੇਰਾ ਸੀਨ ਤੇ ਆਪਾਂ 83-84 ਆ ਮੈਂ ਐਸੀ ਸਕੀਮ ਲੜਾ ਸਾਂ ਮੈਂ ਆਖਰੀ ਦਿਨ ਸਾਰੇ ਉਹਨਾਂ ਦੇ ਪਰਬਾਨ ਵੀ ਸਦਾ ਕੇ ਆਦਾ ਛੂਰ ਵੀ ਖਾ ਦੇ ਸਾਂ ਵੀ ਇਹ ਮੇਰਾ ਪੁੱਤਰ ਹੈ ਮੁਰ ਕੇ ਇਹਨੂੰ ਵੀ ਖਾ ਕੇ ਲਈ ਸਨ ਆ ਠੀਕ ਹੋ ਗਿਆ ਸੂਰਾ ਤੇ ਸੂਰ ਵੱਜੇ ਤੇ ਚਾਂਦੀ ਦੇ ਬੱਦਲ ਗੱਜੇ ਤੈਨੂੰ ਕਿਹਾ ਮਸਲਾ ਬਣ ਗਿਆ ਯਾਰ ਮੇਰਾ ਪਿਤਰੇ ਰਮਦੀ ਨਹੀਂ ਉਹਦੀ ਸਵਾਨੀ ਨੂੰ ਬਾਲ ਬੱਚਾ ਹੋਣ ਵਾਲਾ ਤੇ ਅਸੀਂ ਉਸ ਮਸਲੇ ਹੀ ਭੱਜੇ ਬਣੇ ਅੱਛਾ ਮੈਂ ਤੇ ਯਾਰ ਆਇਆ ਸੁ ਮੁਸਕਾਨ ਦੀ ਪਾਰੂ 3-4 ਦੇ ਮੇਲਾ ਤੇ ਮੈਂ ਨਾ ਚਲੋ ਇਹਨੂੰ ਨਾਲ ਲੈ ਜਾਣਾ ਇਹਦਾ ਵੀ ਖਰਚਾ ਪਾਣੀ ਬਣ ਜਾ ਸੀ ਤੇ ਮੇਰਾ ਵੀ ਬਣ ਜਾ ਸੀ ਅੱਛਾ ਯਾਰ ਅੱਗੂ ਆਉਂਦਾ ਪਿਆ ਮੇਲਿਆਂ ਦਾ ਸੀਜ਼ਨ ਤੂੰ ਇਹਨੂੰ 3-4 ਦੇ ਵਾਸਤੇ ਨਹੀਂ ਇਹਨੂੰ ਪੂਰੇ 6 ਮਹੀਨਿਆਂ ਵਾਸਤੇ ਲਾ ਜਾ ਤੇ ਕਿੰਨੇ ਪੈਸੇ ਲਈ ਸੋ ਅਸੀਂ ਇਹਦਾ 1,00,000 ਲਿਸਾ 6 ਮਹੀਨਿਆਂ ਦਾ ਲੈ ਇਹ ਤਾਂ ਹੱਡੂ ਚੰਗਾ ਹੋ ਗਿਆ ਮੇਰਾ ਤਾਂ ਅੱਗੇ ਹੀ ਉਹ ਦਿਲ ਆ ਕਿ ਅਸੀਂ ਦੋਵੇਂ ਰਲ ਕੇ ਗਿਆ ਕਰੀਏ ਮੇਲਿਆਂ ਤੇ ਰਲ ਕੇ ਕੰਮ ਕੀਤਾ ਕਰੀਏ ਅੱਛਾ ਮੁਰ ਤੇਰੇ ਦਿਲ ਦੀ ਮੁਰਾਦ ਪੂਰੀ ਹੋ ਗਈ ਤੂੰ ਇਹਨੂੰ 6 ਮਹੀਨਿਆਂ ਵਾਸਤੇ ਲਾ ਜਾ ਸਾਨੂੰ ਉੱਕਾ ਪੁੱਕਾ ਦੇ ਜਾ ਯਾਰ ਨਗਦ ਤਾਂ ਮੇਰੇ ਕੋਲ ਕੋਈ ਨਹੀਂ ਹੈ ਮੇਰੇ ਬੂਏ ਤੇ ਗਾਂ ਖਲੀ ਹੈ ਉਹ ਤੁਸੀਂ ਵੇਚ ਲਓ ਜਿੰਨੇ ਦੀ ਵਿਕਦੀ ਹੈ ਅੱਛਾ ਇਹ ਵੀ ਠੀਕ ਹੈ ਆਪਾਂ ਗਾਂ ਵੇਚ ਲੈਂਦੇ ਹਾਂ ਤੂੰ ਨਮਸਕਾਰ ਆਓ ਨਾਲ ਛਡਾ ਸਾਨੂੰ ਗਾਂ ਬਾਹਰ ਲਿਆ ਬਾਹਰ ਇੱਥੇ ਵਿਖਾ ਮੈਨੂੰ ਆ ਮੀਆਂ ਵੇਖ ਇਹ ਜਦੋਂ ਦਾ ਡਾਲੇ ਤੇ ਲਿਆਂਦਾ ਹੈ ਉਹਦਾ ਦਾ ਖੜੋਤਾ ਹੈ ਚਲਾਇਆ ਕੋਈ ਨਹੀਂ ਹੈ ਨਹੀਂ ਕਿਉਂ ਖਰਾਬ ਹੈ ਓਏ ਖਰਾਬ ਨਹੀਂ ਹੈ ਇਹ ਲਿਆ ਤੇ ਘਰੇ ਟਾਕੀ ਮਾਰ ਤੇ ਖੜਵਾਇਆ ਹੋਇਆ ਹੈ ਤਾਂ ਕਿ ਸ਼ਰੀਕ ਆ ਕੇ ਵੇਖੇ ਪਤਾ ਲੱਗੇ ਕੋਈ ਸ਼ੈ ਖੜੋਤੀ ਹੈ ਅੱਛਾ ਅੱਛਾ ਠੀਕ ਹੈ ਤੂੰ ਮੁਕਦੀ ਗੱਲ ਮੁਕਾ ਕਿੰਨੇ ਪੈਸੇ ਲੈਣਾ ਤੂੰ ਇਹਦੇ ਪੈਸੇ ਪੈਸੇ ਦੀ ਗੱਲ ਮੇਰੀ ਬੇਗਮ ਕਰੇਗੀ ਵਾਹ ਵੀ ਵਾਹ ਚੰਗਾ ਤੂੰ ਨਵਾਬ ਹੈ ਫੇਰ ਜਿਹੜੀ ਤੇਰੀ ਬੇਗਮ ਮੁੱਕੇਗੀ ਮੇਰੇ ਨਾਲ ਹਾਂਜੀ ਇਹ ਜੋ ਕੰਮ ਕਰਦੀ ਹੈ ਇਹ ਮੇਰੀ ਇਜਾਜ਼ਤ ਨਾਲ ਕਰਦੀ ਹੈ ਤੇ ਮੈਂ ਇਹਦੀ ਇਜਾਜ਼ਤ ਨਾਲ ਕਰਦਾ ਵੇ ਭਰਾਵਾ ਮੇਰੀ ਗੱਲ ਸੁਣ ਮੈਂ ਪੂਰਾ 1,50,000 ਰੁਪਈਆ ਲੈਣਾ ਹੈ ਜੇ ਤੈਨੂੰ ਚੀਜ਼ ਪਸੰਦ ਹੈ ਤੇ ਪੈਸੇ ਇੱਥੇ ਰੱਖ ਉਹ 1,50,000 ਨਹੀਂ ਬੀਬੀ 1,50,000 ਦਾ 0 ਮੀਟਰ ਉੱਥੋਂ ਆਉਂਦਾ ਹੈ ਸ਼ੋਰੂਮ ਤੋਂ ਵੇ ਭਾਈ ਤੇ 0 ਮੀਟਰ ਹੀ ਹੈ ਤੈਨੂੰ ਕਿਧਰੋਂ ਇਹ ਚੱਲਿਆ ਹੋਇਆ ਨਜ਼ਰ ਆਉਂਦਾ ਪਿਆ ਹੈ ਤੁਸੀਂ ਘਰ ਖੜਵਾਈ ਰੱਖਿਆ ਨਾ ਮਤਲਬ ਚੱਲਿਆ ਨਹੀਂ ਤਾਂ ਰੇਟ ਹੀ ਘਟਿਆ ਰੇਟ ਤੇ ਘਟ ਗਿਆ ਚੱਲ ਠੀਕ ਹੈ ਤੈਨੂੰ ਨਹੀਂ ਪਸੰਦ ਪੁੱਠਾ ਖਾ ਅਸੀਂ 1,20,000 ਰੁਪਈਆ ਨਹੀਂ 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 ਪੂਰਾ 1,50,000 ਰੁਪਈਆ ਲੈਣਾ ਜੇ ਲੈਣਾ ਤੇ ਠੀਕ ਹੈ ਅਵੇ ਕਿੰਨੇ ਸੋਹਣੇ ਟਾਇਰ ਹਨ ਗੱਡੀ ਟਾਇਰਾਂ ਨਾਲ ਤੇ ਕੁੜੀ ਪੈਰਾਂ ਨਾਲ ਚਲੋ ਠੀਕ ਹੈ ਚੱਲ ਮੀਆਂ ਮੇਰੇ ਨਾਲ ਤੈਨੂੰ ਘਰੋਂ ਪੈਸੇ ਦੇਣਾ ਤੇ ਨਾਲ ਮੋਟਰਸਾਈਕਲ ਛੱਡ ਕੇ ਆਨੇ ਆਪਾਂ 1,30,000 ਤੈਨੂੰ ਦੇਣਾ ਹੀ ਠੀਕ ਹੈ ਤੇ 20 ਰੁਪਈਆ ਮੈਨੂੰ ਦੇ ਦੇਣੇ ਨਹੀਂ ਉਹ ਵਾਸਤਾ ਹੀ ਉਹ ਲੈ ਲਵੇ 20 ਰੁਪਈਏ ਵੀ ਲੈ ਲਵੇ ਤੂੰ ਚੱਲ ਲਾਂਗਾ ਟੋਰ ਦਾਦਾ ਦੀ ਟਾਇਰਾਂ ਛਵਾ ਭਰਾਈਏ ਤੇ ਇਹਦੇ ਕਾਗਜ਼ਾਤ ਉਹ ਵੀ ਤੈਨੂੰ ਦੇਸਾਂ ਮੈਂ ਕਾਗਜ਼ਾਂ ਬਿਨਾਂ ਦੇਂਦਾ ਪਿਆ ਚੱਲ ਆ ਚੱਲ
ਪੈਸੇ ਨੂੰ ਘਰੋਂ ਲੈ ਆਵਾਂਗੇ। ਹਾਂ ਹਾਂ ਜਲੀਲ ਦੇ ਬੱਚੇ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਇਕੱਠਾ ਲੈ ਜਾ ਜਿਹੜਾ ਆਪਾਂ ਦੁਕਾਨ ਵਾਲੇ ਨੂੰ ਅੱਗੇ ਦੇਣਾ ਉਹ ਕਟਵਾ ਦੇਵੀ ਤੇ ਬਾਕੀ ਦੇਗਾ ਸਮਾਨ ਲੈ ਕੇ ਆ ਜਾ ਤੇ ਐਲਾ ਮੁਰਗਾ ਪੰਜਾਹ ਹਜ਼ਾਰ ਦਾ ਮੁਰਗਾ ਲੈ ਕੇ ਆ ਤੇ ਸਾਰੀਆਂ ਦੇਗਾਂ ਸ਼ਾਮ ਤੋਂ ਭੈਣ ਭੈਣ ਪਕਵਾ ਦੇ ਮੇਰੀ ਗੱਲ ਸੁਣੋ ਜਿ
ਕਿਸਮਤ ਖਾਸ ਹੈ ਤੂੰ ਐਵੇਂ ਗਾਬਰੀ ਖੜਤੀ ਹੁਣ ਲੜਦੀ ਪਈ ਆਉਣ ਦੇ ਪੈਰਾਂ ਨੇ ਨੀ ਭੈਣ ਸਾਹਿਬ ਰਾ ਟੈਨਸ਼ਨ ਨਾ ਲੈ ਮੇਰੀ 2 ਲੱਖ ਦੀ ਹਰ ਇੱਕ ਮਹਿੰਦੀ ਵੀ ਪਈ ਹੋਈ ਹੈ ਅੱਛਾ ਹਾਂ ਪਰ ਕੋਈ ਟੈਨਸ਼ਨ ਨਹੀਂ ਕੋਈ ਟੈਨਸ਼ਨ ਨਹੀਂ ਆਪਣੇ ਘਰ ਤਾਂ ਇਹਨੂੰ ਸਾਥ ਲਵੇ ਓਏ ਹੋਏ ਮੇਰੀ ਤਾਂ ਸੁਣ ਲਓ ਮੁਰਗੀ ਦਾ ਗੋਸ਼ਤ ਮੰਗ ਹੋਇਆ ਖਲਾ 5000 ਹੋਰ ਦੇ ਵੱਜ ਕੇ ਜਾ ਫਲਕ ਸ਼ੇਰ ਨੂੰ ਸਾਦ ਕੇ ਲਿਆ ਨਾਲ ਉਹਦੀ ਸਮਾਨੀ ਨੂੰ ਵੀ ਲਈ ਆਵੀ ਠੀਕ ਹੈ ਦਾਉ ਮੈਂ ਹੁਣੇ ਗਿਆ ਜੇ ਹੁਣੇ ਆਇਆ ਅਮਰ ਜੀ ਆ ਜਬ ਦੇ ਚਾਚਾ ਨੇ ਟੁਰਿਆ ਯਾਰ ਮੇਰੀ ਘਰ ਜਾਈ ਦੀ ਤਬੀਅਤ ਖਰਾਬ ਹੈ ਕੋਈ ਗੱਲ ਨਹੀਂ ਚੈੱਕ ਕਰ ਲੈਣੇ ਆ ਹਾਂ ਵੀ ਦੱਸ ਦਿਓ ਖੈਰ ਤੈ ਤੁਹਾਨੂੰ ਉਹ ਖੈਰ ਹੈ ਮੇਰੀ ਸਵਾਣੀ ਨੂੰ ਬਾਹਰ ਢੀ ਬਣਾ ਲੈ ਜਲਦੀ ਇਹਨੂੰ ਅੰਦਰ ਲੈ ਜਾ ਤੇ ਬਾਹਰ ਜਮਾ ਕੇ ਮੈਨੂੰ ਫੜਾ ਯਾ ਲਾਂਚੇ ਖੱਜ ਮਾਰੀ ਖੜਾ ਹੈ ਨਾ ਉਹ ਨਰਸ ਨਾਲ ਲੈਂਦੀ ਉਹਨੇ ਚੈੱਕ ਕਰਨਾ ਹੈਗਾ ਚਲੋ ਨਰਸ ਲੈ ਜਾਵੇ ਮੇਰੀ ਪਰੂ ਮੈਨੂੰ ਤਾਂ ਬਾਹਰ ਚਾਹੀਦਾ ਹੁਣੇ ਤਾਜ਼ਾ ਜੰਮਿਆ ਹੋਇਆ ਚੱਲ ਮਿੰਟ ਮਾਰ ਮੈਂ ਵੀ ਨਾਲ ਵਗ ਜਾਵਾਂ ਤੂੰ ਵੀ ਨਾਲ ਵਗ ਜਾ ਰਮਜੀ ਬੱਚਾ ਹੋਏਗਾ ਤੇ ਪਹਿਲੇ ਸਭ ਤੋਂ ਚਾਚੀ ਦੀ ਝੋਲੀ ਚ ਪਾਵੀ ਹਾਂ ਚਾਚੀ ਦੀ ਝੋਲੀ ਚ ਸਭ ਤੋਂ ਪਹਿਲੇ ਮੋਰੀ ਖੇਡ ਹਾਂ ਅਸੀਂ ਮਾੜੇ ਆਏ ਪਹਿਲੇ ਅਸੀਂ ਝੋਲੀ ਚ ਕਿੱਦਾਂ ਸਾਡੀ ਝੋਲੀ ਚ ਨਹੀਂ ਆ ਸਕਦਾ ਇਹ ਤਾਏ ਦੇ ਬਾਲ ਹਨ ਇਹਨਾਂ ਦਾ ਹੱਕ ਪਹਿਲੇ ਬਣਦਾ ਹਾਂ ਡਾਕਟਰ ਫਲਕ ਸ਼ੇਰ ਹੈ ਮੇਰਾ ਕੇਸ ਨਹੀਂ ਹੈ ਤੇਰਾ ਕੇਸ ਹੈ ਮੇਰਾ ਕੇਸ ਠੀਕ ਹੈ ਮੈਂ ਚੈੱਕ ਕਰ ਲੈਣਾ ਲੱਗਦਾ ਹੈ ਇੱਕ ਛੂਰ ਜੰਮਦਾ ਪਿਆ ਤੇ ਇੱਕ ਛੋਰੀ ਛੂ ਡਾਕਟਰ ਜਵਾਬ ਸੀ ਤੇ ਛੋਰੀ ਡਾਈ ਲਓ ਜੀ ਤੁਹਾਡਾ ਸਾਡਾ ਵੀ ਫੈਸਲਾ ਹੋ ਗਿਆ ਹੈ ਮੁੰਡਾ ਅਸੀਂ ਆਪਣੀ ਝੋਲੀ ਚ ਪਾ ਲਾਂਗੇ ਤੇ ਕੁੜੀ ਤੁਸੀਂ ਆਪਣੀ ਝੋਲੀ ਚ ਪਾ ਲੈ ਇੱਕ ਬਾਲ ਇਹਨਾਂ ਦੀ ਝੋਲੀ ਚ ਇੱਕ ਤੁਹਾਡੀ ਹਾਂ ਠੀਕ ਹੈ ਛੂਰ ਸਾਡੀ ਝੋਲੀ ਚ ਉੱਥੇ ਲੈ ਵੀ ਦਾਦਿਓ ਮੁਬਾਰਕ ਹੋਵੇ ਤੁਹਾਨੂੰ ਖੈਰ ਮੁਬਾਰਕ ਜੀ ਖੈਰ ਮੁਬਾਰਕ ਉਹ ਖੁਸ਼ ਤਾਂ ਹੋਈ ਜਾਂਦੇ ਹੋ ਮੈਨੂੰ ਤਾਂ ਪੁੱਛੋ ਹੋਇਆ ਕੀ ਹੈ ਕੀ ਹੋਇਆ ਹੈ ਹਵਾ ਇਹਦਾ ਮਤਲਬ ਹੈ ਬੱਚੀ ਹੋਈ ਹੈ ਕਰ ਲੈ ਖਰਚੇ ਤੂੰ ਕੁੜੀ ਹੋ ਗਈ ਉਹ ਕੁੜੀ ਨਹੀਂ ਉਹ ਬੇਵਕੂਫ ਉਹਦੇ ਮਿਹਦੇ ਚ ਹਵਾ ਸੀ ਉਹ ਖਾਰਜ ਹੋ ਗਈ ਹੈ ਹਵਾ ਖਾਰਜ ਹੋ ਗਈ ਹੈ ਹਾਂ ਹਵਾ ਖਾਰਜ ਹੋਈ ਹੈ ਆ ਸਾਡੇ ਪੈਸੇ ਹੋਰਾਂ ਫੜਾ ਅੱਜ ਤੋਂ ਬਾਅਦ ਤੂੰ ਵੀ ਸਾਡੀ ਬਰਾਦਰੀ ਚ ਖਾਰਜ ਹੈ ऐसी मजीद फनी वीडियोस देखने के लिए हमारे चैनल रचनावी टीवी को सब्सक्राइब करें।